Hello, listening friends. We're glad you joined us again. श्रोता दोस्तों नमस्कार। ਅਸੀਂ ਖੁਸ਼ ਹਾਂ ਕਿ ਆਪ ਇਸ ਪ੍ਰੋਗਰਾਮ ਨੂੰ ਦੁਬਾਰਾ ਫਿਰ ਸੁਣ ਰਹੇ ਹੋ। If you have been following this series of messages, we have been talking about the fruit of the Spirit. ਜੇਕਰ ਆਪ ਸੰਦੇਸ਼ਾਂ ਦੀ ਇਸ ਲੜੀ ਨੂੰ ਲਗਾਤਾਰ ਸੁਣ ਰਹੇ ਹੋ ਤਾਂ ਆਪ ਨੂੰ ਯਾਦ ਹੋਵੇਗਾ ਕਿ ਅਸੀਂ ਆਤਮਾ ਦੇ ਫਲ ਬਾਰੇ ਗੱਲ ਕਰਦੇ ਆ ਰਹੇ ਹਾਂ। When we open our eyes daily and welcome the Holy Spirit within, our lives begin to bear the fruit of the Spirit. ਜਦੋਂ ਅਸੀਂ ਆਪਣੀਆਂ ਅੱਖਾਂ ਨੂੰ ਹਰ ਰੋਜ਼ ਖੋਲ ਕੇ ਪਵਿੱਤਰ ਆਤਮਾ ਨੂੰ ਆਪਣੇ ਅੰਦਰ ਉਸ ਦਾ ਸਵਾਗਤ ਕਰਦੇ ਹਾਂ ਤਦ ਸਾਡੇ ਜੀਵਨ ਆਤਮਾ ਦੇ ਫਲ ਨੂੰ ਪੈਦਾ ਕਰਨਾ ਆਰੰਭ ਕਰਦੇ ਹਨ। The Apostle Paul listed this fruit in a letter to the Galatians. ਪੌਲੁਸ ਰਸੂਲ ਨੇ ਇਸ ਫਲ ਦੀ ਸੂਚੀ ਗਲਾਤੀਆਂ ਨੂੰ ਲਿਖੀ ਪੱਤਰੀ ਦੇ ਵਿੱਚ ਪ੍ਰਗਟ ਕੀਤੀ ਹੈ। Chapter 5, verses 22 and 23. ਗਲਾਤੀਆਂ ਦੀ ਪੱਤਰੀ 5 ਅਧਿਆਇ ਉਸ ਦੀਆਂ 22 ਅਤੇ 23 ਆਇਤਾਂ ਦੇ ਬਚਨਾਂ ਵਿੱਚ। We'll read it so as to refresh your memory. ਆਪ ਦੀ ਯਾਦ ਨੂੰ ਤਾਜ਼ਾ ਕਰਨ ਲਈ ਅਸੀਂ ਇਸ ਨੂੰ ਦੁਬਾਰਾ ਫਿਰ ਪੜ੍ਹਦੇ ਹਾਂ। ਇੱਥੇ ਲਿਖਿਆ ਹੈ, ਪਰ ਆਤਮਾ ਦਾ ਫਲ ਇਹ ਹੈ ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਦਿਆਲਗੀ, ਭਲਾਈ, ਵਫਾਦਾਰੀ, ਨਰਮਾਈ, ਸੰਜਮ। ਇਹੋ ਜਿਹੀਆਂ ਗੱਲਾਂ ਦੇ ਵਿਰੁੱਧ ਕੋਈ ਸ਼ਰ੍ਹਾ ਨਹੀਂ ਹੈ। In our last broadcast, we learned about the foundation fruit, which is love. ਆਪਣੇ ਆਖਰੀ ਪ੍ਰਸਾਰਣ ਦੇ ਵਿੱਚ ਅਸੀਂ ਬੁਨਿਆਦੀ ਫਲ ਜੋ ਕਿ ਪਿਆਰ ਹੈ ਉਸ ਦੇ ਬਾਰੇ ਸਿੱਖਿਆ ਸੀ। Love as a fruit is what God the Holy Spirit will manifest in us as we get filled with Him every day. ਪ੍ਰੇਮ ਇੱਕ ਫਲ ਵਜੋਂ ਉਹ ਚੀਜ਼ ਹੈ ਜੋ ਪਰਮੇਸ਼ਵਰ ਪਵਿੱਤਰ ਆਤਮਾ ਸਾਡੇ ਅੰਦਰ ਉਦੋਂ ਪ੍ਰਗਟ ਕਰਦਾ ਹੈ ਜਦੋਂ ਅਸੀਂ ਹਰ ਰੋਜ਼ ਉਸ ਦੇ ਨਾਲ ਭਰਪੂਰ ਹੁੰਦੇ ਜਾਂਦੇ ਹਾਂ। Today we shall begin learning about the second fruit of the Spirit. ਅੱਜ ਅਸੀਂ ਆਤਮਾ ਦੇ ਦੂਸਰੇ ਫਲ ਬਾਰੇ ਸਿੱਖਣਾ ਆਰੰਭ ਕਰਾਂਗੇ। It is joy. ਇਹ ਹੈ ਆਨੰਦ। I want to begin by telling you what someone said about Christianity. ਮੈਂ ਅੱਜ ਇਹ ਦੱਸਦਾ ਹੋਇਆ ਆਰੰਭ ਕਰਦਾ ਹਾਂ ਜੋ ਕਿਸੇ ਨੇ ਮਸੀਹਤ ਦੇ ਬਾਰੇ ਆਖਿਆ ਸੀ। The best argument for Christianity is Christians, he said. ਉਸਨੇ ਆਖਿਆ ਸੀ ਕਿ ਮਸੀਹਤ ਦੇ ਬਾਰੇ ਸਰਵ ਉੱਤਮ ਦਲੀਲ ਮਸੀਹੀ ਲੋਕ ਹਨ। Their joy, ਉਹਨਾਂ ਦਾ ਆਨੰਦ, their certainty, ਉਹਨਾਂ ਦੀ ਨਿਸ਼ਚਿਤਤਾ, their completeness. ਉਹਨਾਂ ਦੀ ਸੰਪੂਰਨਤਾ। However, this person continued also to say, ਪਰ ਫਿਰ ਵੀ ਇਸ ਵਿਅਕਤੀ ਨੇ ਅੱਗੇ ਇਸ ਤਰ੍ਹਾਂ ਆਖਣਾ ਵੀ ਜਾਰੀ ਰੱਖਿਆ, but the strongest argument against Christianity is also Christians. ਪਰ ਮਸੀਹਤ ਦੇ ਵਿਰੁੱਧ ਸਭ ਤੋਂ ਜ਼ਿਆਦਾ ਸ਼ਕਤੀਸ਼ਾਲੀ ਜੋ ਦਲੀਲ ਹੈ ਉਹ ਵੀ ਮਸੀਹੀ ਹੀ ਹਨ। When they are somber and joyless, ਜਦੋਂ ਉਹ ਉਦਾਸ ਅਤੇ ਆਨੰਦ ਰਹਿਤ ਹੁੰਦੇ ਹਨ, when they are self-righteous and smug in complacence consecration, ਜਦੋਂ ਉਹ ਸਵੈ ਧਰਮੀ ਅਤੇ ਮਨਮੌਜੀ ਹੁੰਦੇ ਹਨ ਅਤੇ ਅਰਪਣ ਵਿੱਚ ਆਤਮ ਸੰਤੁਸ਼ਟ ਹੁੰਦੇ ਹਨ, narrow and repressive. ਤੰਗ ਅਤੇ ਦਮਨਕਾਰੀ। He continued to say that at that point Christianity dies 1,000 deaths. ਉਸਨੇ ਅੱਗੇ ਆਖਣਾ ਜਾਰੀ ਰੱਖਿਆ ਕਿ ਇਸ ਸਥਾਨ ਦੇ ਉੱਤੇ ਜੋ ਮਸੀਹਤ ਹੈ ਹਜ਼ਾਰਾਂ ਮੌਤਾਂ ਮਰਦੀ ਹੈ। The world is constantly watching us to see our love, our joy and our peace. ਜੋ ਜਗਤ ਹੈ ਉਹ ਲਗਾਤਾਰ ਸਾਡੇ ਪ੍ਰੇਮ, ਸਾਡੇ ਆਨੰਦ ਅਤੇ ਸਾਡੀ ਸ਼ਾਂਤੀ ਨੂੰ ਵੇਖਣ ਦੇ ਲਈ ਨਜ਼ਰਾਂ ਲਗਾਈ ਬੈਠਾ ਹੈ। Let me give you an example. ਮੈਂ ਆਪ ਨੂੰ ਇਸ ਦੀ ਇੱਕ ਉਦਾਹਰਣ ਦਿੰਦਾ ਹਾਂ। In 1983, a very extensive survey was conducted throughout the United States by a leading polling agency. ਸਨ 1983 ਵਿੱਚ ਇੱਕ ਸਿਰਕੱਢ ਲੋਕਮਤ ਦੀ ਰਾਇਸ਼ੁਮਾਰੀ ਕਰਾਉਣ ਵਾਲੀ ਏਜੰਸੀ ਦੇ ਦੁਆਰਾ ਸਾਰੇ ਅਮਰੀਕਾ ਵਿੱਚ ਬਹੁਤ ਰੋਚਕ ਸਰਵੇਖਣ ਕਰਵਾਇਆ ਗਿਆ ਸੀ। The key question was this: ਮੁੱਖ ਸਵਾਲ ਇਹ ਸੀ, what are you looking for most in life? ਆਪ ਆਪਣੇ ਜੀਵਨ ਵਿੱਚ ਕਿਸ ਚੀਜ਼ ਦੀ ਸਭ ਤੋਂ ਜ਼ਿਆਦਾ ਭਾਲ ਕਰਦੇ ਹੋ? When the results were tabulated, the analysts were truly surprised. ਜਦੋਂ ਇਸ ਦੇ ਨਤੀਜੇ ਇਕੱਠੇ ਕੀਤੇ ਗਏ ਸਨ ਤਦ ਵਿਸ਼ਲੇਸ਼ਣ ਕਰਨ ਵਾਲੇ ਸੱਚਮੁੱਚ ਹੈਰਾਨ ਰਹਿ ਗਏ ਸਨ। Most of them expected answers such as financial security, success, and so on. ਜ਼ਿਆਦਾਤਰ ਲੋਕ ਜੋ ਉੱਤਰ ਉਹਨਾਂ ਨੂੰ ਮਿਲਣ ਵਾਲਿਆਂ ਦੀ ਆਸ ਰੱਖਦੇ ਸਨ ਉਹ ਸਨ ਆਰਥਿਕ ਸੁਰੱਖਿਆ, ਸਫਲਤਾ ਅਤੇ ਬਾਕੀ ਹੋਰ ਕੁਝ। But the top three things people wanted in life were as follows. ਪਰ ਸਭ ਤੋਂ ਜ਼ਿਆਦਾ 3 ਚੀਜ਼ਾਂ ਜੋ ਲੋਕ ਆਪਣੇ ਜੀਵਨ ਵਿੱਚ ਚਾਹੁੰਦੇ ਸਨ ਉਹ ਇਹ ਸਨ: love, joy, peace. ਪ੍ਰੇਮ, ਆਨੰਦ, ਸ਼ਾਂਤੀ।
The first three fruit of the Spirit. ਆਤਮਾ ਦੇ ਪਹਿਲੇ 3 ਫਲ। Please listen to what I'm going to tell you very carefully. ਜੋ ਕੁਝ ਮੈਂ ਆਪ ਨੂੰ ਦੱਸਣ ਜਾ ਰਿਹਾ ਹਾਂ ਉਸ ਨੂੰ ਕਿਰਪਾ ਕਰਕੇ ਧਿਆਨ ਨਾਲ ਸੁਣਨਾ। What the world is desperate for, ਜਗਤ ਕਿਹੜੀ ਚੀਜ਼ ਦੇ ਲਈ ਜ਼ਿਆਦਾ ਪਰੇਸ਼ਾਨ ਹੈ, whether they know it or not, ਉਹ ਇਸ ਨੂੰ ਚਾਹੇ ਜਾਣਦੇ ਹਨ ਜਾਂ ਨਹੀਂ, whether they're able to verbalize it or not, ਭਾਵੇਂ ਉਹ ਇਸ ਨੂੰ ਆਖ ਸਕਣ ਦੇ ਯੋਗ ਹਨ ਜਾਂ ਨਹੀਂ। what the world is desperately looking for is not more sermons, not more exhortations, ਉਹ ਜਿਸ ਦੇ ਲਈ ਜਗਤ ਪੂਰੀ ਤਰ੍ਹਾਂ ਭਾਲ ਕਰ ਰਿਹਾ ਹੈ ਉਹ ਹੋਰ ਜ਼ਿਆਦਾ ਸੰਦੇਸ਼ ਜਾਂ ਪ੍ਰੇਰਨਾਵਾਂ ਨਹੀਂ ਹਨ, but what the world is desperately looking for is the quality of our love and the quality of our joy. ਪਰ ਉਹ ਜਿਸ ਦੀ ਜਗਤ ਪੂਰੀ ਤਰ੍ਹਾਂ ਭਾਲ ਕਰ ਰਿਹਾ ਹੈ ਉਹ ਤਾਂ ਸਾਡੇ ਪ੍ਰੇਮ ਦੀ ਕਿਸਮ ਅਤੇ ਸਾਡੇ ਆਨੰਦ ਦੀ ਕਿਸਮ ਹੈ। And that was the very mark that distinguished the believers in Jesus Christ from the rest of the Roman Empire. ਅਤੇ ਇਹੋ ਹੀ ਉਹ ਇੱਕੋ ਇੱਕ ਚਿੰਨ੍ਹ ਸੀ ਜਿਸ ਨੇ ਯੀਸ਼ੂ ਮਸੀਹ ਦੇ ਵਿਸ਼ਵਾਸੀਆਂ ਨੂੰ ਬਾਕੀ ਸਾਰੇ ਰੋਮੀ ਰਾਜ ਤੋਂ ਭਿੰਨ ਦਿਖਾਇਆ ਸੀ। Make no mistake about it. What people want to see in Christians is the quality of our joy. ਇਸ ਬਾਰੇ ਕੋਈ ਵੀ ਗਲਤੀ ਨਾ ਕਰੋ, ਜੋ ਕੁਝ ਲੋਕ ਮਸੀਹਾਂ ਦੇ ਵਿੱਚ ਦੇਖਣਾ ਚਾਹੁੰਦੇ ਹਨ ਉਹ ਤਾਂ ਉਹਨਾਂ ਦੇ ਆਨੰਦ ਦੀ ਕਿਸਮ ਹੈ। Although the word joy is mentioned 70 times in the New Testament, yet many Christians use joy and happiness interchangeably. ਭਾਵੇਂ ਇਹ ਆਨੰਦ ਸ਼ਬਦ ਨਵੇਂ ਨੇਮ ਵਿੱਚ 70 ਵਾਰੀ ਇਸ ਦਾ ਜ਼ਿਕਰ ਆਉਂਦਾ ਹੈ, ਫਿਰ ਵੀ ਜ਼ਿਆਦਾਤਰ ਮਸੀਹੀ ਆਨੰਦ ਅਤੇ ਖੁਸ਼ੀ ਨੂੰ ਇੱਕ ਦੂਸਰੇ ਥਾਂ ਵਰਤਦੇ ਹੋਏ ਸ਼ਬਦਾਂ ਨੂੰ ਲੈਂਦੇ ਹਨ। They use joy and happiness as if they were equivalent concepts. ਉਹ ਆਨੰਦ ਅਤੇ ਖੁਸ਼ੀ ਨੂੰ ਇਸ ਤਰ੍ਹਾਂ ਇਸਤੇਮਾਲ ਕਰਦੇ ਹਨ ਜਿਵੇਂ ਕਿ ਉਹ ਇੱਕ ਬਰਾਬਰ ਵਿਚਾਰ ਹੋਣ। And that is precisely why many Christians are walking around very sad looking. ਅਤੇ ਇਹੋ ਹੀ ਮੁੱਖ ਤੌਰ ਤੇ ਕਾਰਨ ਹੈ ਕਿ ਬਹੁਤ ਸਾਰੇ ਮਸੀਹੀ ਉਦਾਸੀ ਭਰੇ ਚਿਹਰਿਆਂ ਨੂੰ ਲੈ ਕੇ ਚੱਲਦੇ ਫਿਰਦੇ ਹਨ। So many Christians wrongly think that church time is a time to be somber and sad and sour, not a joyful time. ਬਹੁਤ ਸਾਰੇ ਮਸੀਹੀ ਗਲਤ ਵਿਚਾਰ ਰੱਖਦੇ ਹਨ ਕਿ ਜੋ ਕਲੀਸਿਆ ਵਿੱਚ ਜਾਣ ਦਾ ਸਮਾਂ ਹੈ ਉਹ ਇੱਕ ਉਦਾਸ, ਨਿਰਾਸ਼ ਅਤੇ ਕੌੜੇ ਹੋਣ ਦਾ ਸਮਾਂ ਹੈ, ਨਾ ਕਿ ਆਨੰਦਮਈ ਸਮਾਂ। So many Christians wrongly believe that the Christian faith is to walk around looking like being baptized in vinegar. ਬਹੁਤ ਸਾਰੇ ਮਸੀਹੀ ਇਹ ਗਲਤ ਵਿਚਾਰ ਰੱਖਦੇ ਹਨ ਕਿ ਮਸੀਹੀ ਵਿਸ਼ਵਾਸ ਜੋ ਹੈ ਇਹ ਤਾਂ ਇਸ ਤਰ੍ਹਾਂ ਚੱਲਣਾ ਹੈ ਜਿਵੇਂ ਕਿ ਸਿਰਕੇ ਵਿੱਚ ਬਪਤਿਸਮਾ ਪਾਉਂਦੇ ਹੋਏ ਜਾਪਣਾ। Sometimes we ministers give Christianity bad name. ਕਈ ਵਾਰ ਅਸੀਂ ਪ੍ਰਚਾਰਕ ਲੋਕ ਮਸੀਹਤ ਦੇ ਲਈ ਇੱਕ ਭੈੜਾ ਨਾਮ ਪੈਦਾ ਕਰਦੇ ਹਾਂ। There's a story that goes something like this. ਇੱਕ ਕਹਾਣੀ ਹੈ ਜੋ ਕਿ ਇਸ ਤਰ੍ਹਾਂ ਹੈ। There was a preacher who was coming into town to hold some meetings. ਇੱਕ ਪ੍ਰਚਾਰਕ ਸੀ ਜੋ ਕਿ ਕਿਸੇ ਕਸਬੇ ਵਿੱਚ ਕੁਝ ਸਭਾਵਾਂ ਦਾ ਆਯੋਜਨ ਕਰਨ ਆ ਰਿਹਾ ਸੀ। And a delegation from the church went to pick him up from the train. ਅਤੇ ਕਲੀਸਿਆ ਦੇ ਲੋਕਾਂ ਦੀ ਇੱਕ ਟੋਲੀ ਉਸ ਨੂੰ ਰੇਲ ਗੱਡੀ ਤੋਂ ਲਿਆਉਣ ਦੇ ਲਈ ਗਈ। When they got to the station and the train stopped, a man walked out of the train and the head of the delegation went up to meet him. ਜਦੋਂ ਉਹ ਸਟੇਸ਼ਨ ਤੇ ਪਹੁੰਚੇ ਅਤੇ ਰੇਲ ਗੱਡੀ ਰੁਕੀ ਤਦ ਇੱਕ ਮਨੁੱਖ ਉਸ ਰੇਲ ਗੱਡੀ ਵਿੱਚੋਂ ਉਤਰਿਆ ਅਤੇ ਉਹਨਾਂ ਮਨੁੱਖਾਂ ਦੀ ਟੋਲੀ ਉਸ ਦੇ ਕੋਲ ਜਾ ਖੜੋਈ। Are you the preacher? ਕੀ ਤੁਸੀਂ ਇੱਕ ਪ੍ਰਚਾਰਕ ਹੋ? And the man said, no, my ulcer makes me look that way. ਅਤੇ ਉਸ ਮਨੁੱਖ ਨੇ ਆਖਿਆ ਨਹੀਂ ਨਹੀਂ ਨਹੀਂ, ਮੈਨੂੰ ਜੋ ਫੋੜਾ ਹੈ ਉਸਨੇ ਇਸ ਤਰ੍ਹਾਂ ਦਾ ਦੇਖਣਾ ਲਗਾਇਆ ਹੈ। We often don't have the joy of the Lord on our faces. ਅਕਸਰ ਜੋ ਪ੍ਰਭੂ ਦਾ ਆਨੰਦ ਹੈ ਉਹ ਸਾਡੇ ਚਿਹਰਿਆਂ ਉੱਤੇ ਨਹੀਂ ਦਿਖਦਾ। Happiness and the pursuit of happiness have never made anybody happy. ਖੁਸ਼ੀ ਅਤੇ ਖੁਸ਼ੀ ਦੀ ਕਿਰਿਆ ਨੇ ਕਦੇ ਵੀ ਕਿਸੇ ਨੂੰ ਖੁਸ਼ ਨਹੀਂ ਕੀਤਾ ਹੈ। I'm going to defend my argument in a minute. ਜਲਦੀ ਹੀ ਮੈਂ ਆਪਣੇ ਪੱਖ ਨੂੰ ਪੇਸ਼ ਕਰਨ ਜਾ ਰਿਹਾ ਹਾਂ। But listen carefully to what I'm going to tell you. ਪਰ ਜੋ ਕੁਝ ਮੈਂ ਆਪ ਨੂੰ ਦੱਸਣ ਜਾ ਰਿਹਾ ਹਾਂ ਉਸ ਨੂੰ ਧਿਆਨ ਨਾਲ ਸੁਣੋ। Happiness comes from getting what you want. ਜੋ ਖੁਸ਼ੀ ਹੈ ਉਹ ਉਸ ਤੋਂ ਮਿਲਦੀ ਹੈ ਜੋ ਕੁਝ ਆਪ ਪਾਉਣ ਦੀ ਖਾਹਿਸ਼ ਰੱਖਦੇ ਹੋ। And getting what you want will give you temporary happiness. ਅਤੇ ਉਸ ਨੂੰ ਪ੍ਰਾਪਤ ਕਰਨਾ ਜਿਸ ਦੀ ਆਪ ਖਾਹਿਸ਼ ਰੱਖਦੇ ਹੋ ਇਹ ਆਪ ਨੂੰ ਅਸਥਾਈ ਖੁਸ਼ੀ ਦੇਵੇਗਾ।
I am not saying getting what you want doesn't make you happy. ਮੈਂ ਇਹ ਨਹੀਂ ਆਖ ਰਿਹਾ ਕਿ ਉਹ ਕੁਝ ਪ੍ਰਾਪਤ ਕਰਨਾ ਜੋ ਆਪ ਚਾਹੁੰਦੇ ਹੋ ਇਹ ਆਪ ਨੂੰ ਖੁਸ਼ ਨਹੀਂ ਕਰੇਗਾ। It does. ਇਹ ਖੁਸ਼ ਕਰਦਾ ਹੈ। But getting what you want will give you temporary happiness which will fade away fast. ਪਰ ਉਹ ਪ੍ਰਾਪਤ ਕਰਨਾ ਜਿਸ ਦੀ ਆਪ ਖਾਹਿਸ਼ ਰੱਖਦੇ ਹੋ ਆਪ ਨੂੰ ਅਸਥਾਈ ਖੁਸ਼ੀ ਦੇਵੇਗਾ ਜੋ ਕਿ ਜਲਦੀ ਹੀ ਧੁੰਦਲੀ ਹੋ ਜਾਵੇਗੀ। Then what? ਇਸ ਤੋਂ ਬਾਅਦ ਫਿਰ Then you want more and more and more. ਇਸ ਤੋਂ ਬਾਅਦ ਆਪ ਹੋਰ ਜ਼ਿਆਦਾ ਖਾਹਿਸ਼ ਰੱਖਦੇ ਹੋ। The more you have, the more you want. ਜਿੰਨਾ ਜ਼ਿਆਦਾ ਆਪ ਪ੍ਰਾਪਤ ਕਰਦੇ ਹੋ ਉਨਾ ਹੀ ਜ਼ਿਆਦਾ ਆਪ ਦੀ ਖਾਹਿਸ਼ ਵੱਧਦੀ ਜਾਂਦੀ ਹੈ। And the more you want more. ਅਤੇ ਜਿੰਨੀ ਜ਼ਿਆਦਾ ਆਪ ਖਾਹਿਸ਼ ਰੱਖਦੇ ਹੋ ਉਨੀ ਹੀ ਹੋਰ ਜ਼ਿਆਦਾ ਆਪ ਚਾਹੁੰਦੇ ਹੋ। They tell me that drug addicts and alcoholics, when they start, they cannot stop with the same amount with which they started. ਮੈਨੂੰ ਦੱਸਿਆ ਗਿਆ ਹੈ ਕਿ ਨਸ਼ੀਲੀਆਂ ਦਵਾਈਆਂ ਅਤੇ ਸ਼ਰਾਬ ਦੇ ਆਦੀ ਲੋਕ ਜਿੰਨਾ ਪੀਣਾ ਆਰੰਭ ਕਰਦੇ ਹਨ ਉਹ ਉਸ ਦੇ ਨਾਲ ਹੀ ਉਸੇ ਮਿਕਦਾਰ ਦੇ ਨਾਲ ਅੰਤ ਨਹੀਂ ਕਰਦੇ ਜਿਸ ਦੀ ਉਹਨਾਂ ਨੇ ਆਰੰਭ ਕੀਤੀ ਸੀ। They have to get more and more and more because they need to get higher and higher and higher or get more drunk. ਉਹਨਾਂ ਨੂੰ ਹੋਰ ਤੋਂ ਹੋਰ ਜ਼ਿਆਦਾ ਨਸ਼ਾ ਕਰਨਾ ਪੈਂਦਾ ਹੈ ਕਿਉਂਕਿ ਹੋਰ ਉੱਚੇ ਤੋਂ ਉੱਚੇ ਜਾਂ ਹੋਰ ਜ਼ਿਆਦਾ ਨਸ਼ੇ ਵਿੱਚ ਹੋਣ ਦੀ ਜ਼ਰੂਰਤ ਉਹ ਰੱਖਦੇ ਹਨ। It is the same with all human nature. ਸਾਰੇ ਮਨੁੱਖੀ ਸੁਭਾਅ ਦੇ ਸੰਬੰਧ ਵਿੱਚ ਵੀ ਇਹੋ ਜਿਹਾ ਹੀ ਹੈ। If happiness is your pursuit, you are never going to be satisfied. ਜੇਕਰ ਖੁਸ਼ੀ ਦੇ ਆਪ ਪਿੱਛੇ ਪਏ ਹੋਏ ਹੋ ਤਦ ਆਪ ਕਦੇ ਵੀ ਸੰਤੁਸ਼ਟ ਨਹੀਂ ਹੋਣ ਜਾ ਰਹੇ। Let me tell you something else about happiness. ਮੈਂ ਖੁਸ਼ੀ ਦੇ ਬਾਰੇ ਆਪ ਨੂੰ ਕੁਝ ਹੋਰ ਦੱਸਦਾ ਹਾਂ। As you continue in your pursuit of happiness, the periods of temporary happiness get shorter and shorter and shorter. ਜਿਉਂ-ਜਿਉਂ ਆਪ ਖੁਸ਼ੀ ਦੇ ਪਿੱਛੇ ਪਏ ਰਹਿੰਦੇ ਹੋ ਤਿਉਂ-ਤਿਉਂ ਅਸਥਾਈ ਖੁਸ਼ੀ ਦਾ ਸਮਾਂ ਹੋਰ ਜ਼ਿਆਦਾ ਛੋਟਾ ਹੁੰਦਾ ਜਾਂਦਾ ਹੈ। I will tell you another problem about happiness that comes from getting what you want. ਮੈਂ ਆਪ ਨੂੰ ਖੁਸ਼ੀ ਨਾਲ ਸੰਬੰਧਿਤ ਇੱਕ ਹੋਰ ਸਮੱਸਿਆ ਦੇ ਬਾਰੇ ਦੱਸਾਂਗਾ ਜੋ ਕਿ ਉਸ ਤੋਂ ਪੈਦਾ ਹੁੰਦੀ ਹੈ ਜਦੋਂ ਆਪ ਉਸ ਨੂੰ ਹਾਸਲ ਕਰ ਲੈਂਦੇ ਹੋ ਜਿਸ ਦੀ ਆਪ ਨੂੰ ਖਾਹਿਸ਼ ਹੁੰਦੀ ਹੈ। You constantly have an inner fear that you may lose whatever it is that you have. ਆਪ ਨੂੰ ਲਗਾਤਾਰ ਅੰਦਰੂਨੀ ਤੌਰ ਤੇ ਉਹ ਫਿਕਰ ਰਹਿੰਦਾ ਹੈ ਕਿ ਜੋ ਕੁਝ ਆਪ ਦੇ ਕੋਲ ਹੈ ਆਪ ਉਸ ਨੂੰ ਖੋ ਜਾਓਗੇ। Now contrast happiness with joy. ਹੁਣ ਆਓ ਖੁਸ਼ੀ ਅਤੇ ਆਨੰਦ ਵਿਚਲਾ ਫਰਕ ਜਾਣੀਏ। Joy is a fruit, ਜੋ ਆਨੰਦ ਹੈ ਉਹ ਇੱਕ ਫਲ ਹੈ and a fruit comes from the inside, not from the external or the outside. ਅਤੇ ਇੱਕ ਜੋ ਫਲ ਹੈ ਉਹ ਅੰਦਰੋਂ ਆਉਂਦਾ ਹੈ ਨਾ ਕਿ ਬਾਹਰੋਂ ਜਾਂ ਕਿ ਬਾਹਰਲੇਪਣ ਤੋਂ। Joy does not come from things. ਜੋ ਆਨੰਦ ਹੈ ਉਹ ਵਸਤਾਂ ਤੋਂ ਪ੍ਰਾਪਤ ਨਹੀਂ ਹੁੰਦਾ। You cannot hang fruit on a tree unless it is fake fruit. ਆਪ ਤਾਂ ਕਿਸੇ ਦਰਖਤ ਦੇ ਉੱਤੇ ਫਲ ਨੂੰ ਲਟਕਾ ਨਹੀਂ ਸਕਦੇ ਜਦੋਂ ਤੱਕ ਕਿ ਇਹ ਇੱਕ ਨਕਲੀ ਫਲ ਨਾ ਹੋਵੇ। If you were to hang external fruit on a tree, sooner or later it will rot on the tree. ਜੇਕਰ ਕਿਸੇ ਫਲ ਨੂੰ ਆਪ ਇੱਕ ਰੁੱਖ ਦੇ ਉੱਤੇ ਬਾਹਰੀ ਤੌਰ ਤੇ ਟੰਗ ਦਿਓ ਤਦ ਜਲਦੀ ਹੀ ਇਹ ਤਾਂ ਸੜਨਾ ਆਰੰਭ ਹੋ ਜਾਵੇਗਾ। But real fruit is produced when the nutrients of the tree flows freely to the branch. ਪਰ ਅਸਲ ਫਲ ਉਦੋਂ ਪੈਦਾ ਹੁੰਦਾ ਹੈ ਜਦੋਂ ਕਿ ਦਰਖਤ ਦੇ ਪੌਸ਼ਟਿਕ ਤੱਤ ਆਜ਼ਾਦੀ ਦੇ ਨਾਲ ਟਹਿਣੀਆਂ ਦੇ ਵਿੱਚ ਹੀ ਗੁਜ਼ਰਦੇ ਹਨ। The real fruit is produced when the inner nourishment flows freely into the blossom. ਅਸਲ ਫਲ ਉਦੋਂ ਪੈਦਾ ਕੀਤਾ ਜਾਂਦਾ ਹੈ ਜਦੋਂ ਕਿ ਅੰਦਰੂਨੀ ਪੌਸ਼ਟਿਕ ਤੱਤ ਉਸ ਦੀਆਂ ਕਲੀਆਂ ਦੇ ਵਿੱਚ ਆਜ਼ਾਦੀ ਦੇ ਨਾਲ ਚੱਲਦੇ ਹਨ। The real fruit is produced when the tree is cultivated and has a healthy connection with the root. ਅਸਲ ਫਲ ਉਦੋਂ ਪਤਾ ਕੀਤਾ ਜਾਂਦਾ ਹੈ ਜਦੋਂ ਕਿ ਜੋ ਦਰਖਤ ਹੈ ਉਸ ਨੂੰ ਸੁਧਾਰਿਆ ਤੇ ਖੇਤੀ ਕੀਤੀ ਜਾਂਦੀ ਹੈ ਅਤੇ ਇਸ ਦਾ ਜੜ ਦੇ ਨਾਲ ਇੱਕ ਮਜ਼ਬੂਤ ਸੰਬੰਧ ਜੁੜਿਆ ਰਹਿੰਦਾ ਹੈ। It is not surprising, therefore, with what Jesus said. ਇਸੇ ਤਰ੍ਹਾਂ ਜੋ ਕੁਝ ਯਿਸੂ ਜੀ ਨੇ ਆਖਿਆ ਸੀ ਇਹ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ। Listen carefully, please. ਕਿਰਪਾ ਕਰਕੇ ਧਿਆਨ ਨਾਲ ਸੁਣੋ। He was talking about the believers as branches, and he is the tree. ਉਹ ਤਾਂ ਵਿਸ਼ਵਾਸੀਆਂ ਦੇ ਬਾਰੇ ਟਹਿਣੀਆਂ ਵਜੋਂ ਆਖ ਰਿਹਾ ਸੀ ਅਤੇ ਇਹ ਆਖ ਰਿਹਾ ਸੀ ਕਿ ਉਹ ਖੁਦ ਇੱਕ ਰੁੱਖ ਹੈ। John chapter 15, verse 5. ਯੋਹੰਨਾ ਦੀ ਇੰਜੀਲ 15 ਅਧਿਆਏ ਉਸ ਦੀ 5 ਆਇਤ।
I am the vine, you are the branches. If a man remains in me and I in him, he will bear much fruit. Apart from me, you can do nothing. ਮੈਂ ਅੰਗੂਰ ਦੀ ਵੇਲ ਹਾਂ ਅਤੇ ਤੁਸੀਂ ਟਾਹਣੀਆਂ ਹੋ। ਜੇ ਕੋਈ ਮਨੁੱਖ ਮੇਰੇ ਵਿੱਚ ਬਣਿਆ ਰਹੇ ਅਤੇ ਮੈਂ ਉਸ ਦੇ ਵਿੱਚ, ਤਦ ਉਹ ਬਹੁਤਾ ਫਲ ਲਿਆਵੇਗਾ। ਮੈਥੋਂ ਬਗੈਰ ਤੁਸੀਂ ਕੁਝ ਨਹੀਂ ਕਰ ਸਕਦੇ। He said, abide in me, just like the branch abides in the tree. ਉਹਨਾਂ ਨੇ ਆਖਿਆ ਸੀ, ਮੇਰੇ ਵਿੱਚ ਬਣੇ ਰਹੋ, ਠੀਕ ਜਿਸ ਤਰ੍ਹਾਂ ਟਹਿਣੀ ਰੁੱਖ ਦੇ ਨਾਲ ਜੁੜੀ ਰਹਿੰਦੀ ਹੈ। What else did he say? ਹੋਰ ਉਹਨਾਂ ਨੇ ਕੀ ਆਖਿਆ ਸੀ? Jesus said, abide in me so that your joy may be complete. ਯਿਸੂ ਜੀ ਨੇ ਆਖਿਆ ਸੀ ਕਿ ਮੇਰੇ ਵਿੱਚ ਬਣੇ ਰਹੋ ਤਾਂ ਕਿ ਤੁਹਾਡਾ ਆਨੰਦ ਪੂਰਾ ਹੋਵੇ। Let's read verses 10 and 11 of John 15. ਆਓ ਅਸੀਂ ਯੋਹੰਨਾ ਦੀ ਇੰਜੀਲ ਦੇ 15 ਅਧਿਆਏ ਉਸ ਦੀਆਂ 10 ਅਤੇ 11 ਆਇਤਾਂ ਦੇ ਵਚਨਾਂ ਨੂੰ ਪੜ੍ਹਦੇ ਹਾਂ। ਇੱਥੇ ਲਿਖਿਆ ਹੈ, ਤੁਸੀਂ ਮੇਰੇ ਪ੍ਰੇਮ ਵਿੱਚ ਰਹੋ। ਜੇਕਰ ਤੁਸੀਂ ਮੇਰੇ ਹੁਕਮਾਂ ਦੀ ਪਾਲਣਾ ਕਰੋਗੇ ਤਾਂ ਮੇਰੇ ਪ੍ਰੇਮ ਵਿੱਚ ਰਹੋਗੇ, ਜਿਵੇਂ ਮੈਂ ਆਪਣੇ ਪਿਤਾ ਦੇ ਹੁਕਮਾਂ ਦੀ ਪਾਲਣਾ ਕੀਤੀ ਹੈ ਅਤੇ ਉਹਦੇ ਪ੍ਰੇਮ ਵਿੱਚ ਰਹਿੰਦਾ ਹਾਂ। ਇਹ ਗੱਲਾਂ ਮੈਂ ਤੁਹਾਨੂੰ ਇਸ ਲਈ ਆਖੀਆਂ ਜੋ ਮੇਰੀ ਖੁਸ਼ੀ ਤੁਹਾਡੇ ਵਿੱਚ ਹੋਵੇ ਅਤੇ ਤੁਹਾਡੀ ਖੁਸ਼ੀ ਪੂਰੀ ਹੋ ਜਾਵੇ। And that's where you get that complete joy. ਅਤੇ ਇੱਥੇ ਹੀ ਅਸੀਂ ਉਸ ਸੰਪੂਰਨ ਆਨੰਦ ਨੂੰ ਪਾਉਂਦੇ ਹਾਂ। That is where you get that inner contentment. ਅਤੇ ਇਹੋ ਹੀ ਉਹ ਸਥਾਨ ਹੈ ਜਿੱਥੇ ਆਪ ਅੰਦਰੂਨੀ ਸੰਤੁਸ਼ਟੀ ਨੂੰ ਪ੍ਰਾਪਤ ਕਰਦੇ ਹੋ। It is by abiding in Christ. ਇਹ ਹੈ ਮਸੀਹ ਦੇ ਵਿੱਚ ਬਣੇ ਰਹਿਣਾ। Joy is dependent on abiding in Jesus Christ, while happiness is dependent on the outward circumstances of life. ਜੋ ਆਨੰਦ ਹੈ ਉਹ ਯੀਸ਼ੂ ਮਸੀਹ ਦੇ ਵਿੱਚ ਬਣੇ ਰਹਿਣ ਉੱਤੇ ਨਿਰਭਰ ਹੈ, ਜਦੋਂ ਕਿ ਖੁਸ਼ੀ ਇਸ ਜੀਵਨ ਦੇ ਬਾਹਰੀ ਹਾਲਾਤਾਂ ਦੇ ਉੱਤੇ ਨਿਰਭਰ ਹੈ। Joy is not dependent on the events in my life. ਜੋ ਆਨੰਦ ਹੈ ਉਹ ਮੇਰੇ ਜੀਵਨ ਦੀਆਂ ਘਟਨਾਵਾਂ ਦੇ ਉੱਤੇ ਨਿਰਭਰ ਨਹੀਂ ਹੈ। Happy events make you happy. Sad events make you sad. ਖੁਸ਼ੀ ਭਰੇ ਹਾਲਾਤ ਆਪ ਨੂੰ ਖੁਸ਼ ਕਰਦੇ ਹਨ ਅਤੇ ਉਦਾਸੀ ਭਰੇ ਹਾਲਾਤ ਆਪ ਨੂੰ ਉਦਾਸ ਕਰਦੇ ਹਨ। So happiness is dependent on the events in your life. ਇਸ ਤਰ੍ਹਾਂ ਜੋ ਖੁਸ਼ੀ ਹੈ ਉਹ ਤੁਹਾਡੇ ਜੀਵਨ ਦੀਆਂ ਘਟਨਾਵਾਂ ਦੇ ਉੱਤੇ ਨਿਰਭਰ ਹੈ। Let's read to you what Paul is saying to the Philippians. ਆਓ ਅਸੀਂ ਉਸ ਨੂੰ ਪੜ੍ਹੀਏ ਜੋ ਪੌਲੁਸ ਫਿਲਿੱਪੀ ਲੋਕਾਂ ਨੂੰ ਲਿਖਦਾ ਹੈ। Mark it in your Bible. ਇਸ ਨੂੰ ਆਪਣੇ ਬਾਈਬਲ ਦੇ ਵਿੱਚ ਨਿਸ਼ਾਨ ਲਗਾ ਲਓ। The Apostle Paul commands the Philippians to be joyful. How? ਪੌਲੁਸ ਰਸੂਲ ਫਿਲਿੱਪੀ ਦੇ ਲੋਕਾਂ ਨੂੰ ਆਨੰਦਿਤ ਹੋਣ ਦੇ ਲਈ ਆਖਦਾ ਹੈ। ਕਿਵੇਂ? Let's read it. ਆਓ ਅਸੀਂ ਇਸ ਨੂੰ ਪੜ੍ਹਦੇ ਹਾਂ। ਫਿਲਿੱਪੀਆਂ ਦੀ ਪੱਤਰੀ 4 ਅਧਿਆਏ ਉਸ ਦੀਆਂ 1 ਤੋਂ ਲੈ ਕੇ 4 ਆਇਤਾਂ ਦੇ ਵਚਨਾਂ ਵਿੱਚ ਇਸ ਤਰ੍ਹਾਂ ਲਿਖਿਆ ਹੈ, ਸੋ ਹੇ ਮੇਰੇ ਪਿਆਰੇ ਭਰਾਵੋ, ਜਿਨ੍ਹਾਂ ਨੂੰ ਮੈਂ ਬਹੁਤ ਲੋਚਦਾ ਹਾਂ, ਜੋ ਮੇਰਾ ਆਨੰਦ ਅਤੇ ਮੁਕਤ ਹੋ, ਤੁਸੀਂ ਇਸੇ ਤਰ੍ਹਾਂ ਹੇ ਪਿਆਰਿਓ ਪ੍ਰਭੂ ਵਿੱਚ ਦ੍ਰਿੜ ਰਹੋ। ਮੈਂ ਯੂਓਦੀਆ ਦੇ ਅੱਗੇ ਬੇਨਤੀ ਕਰਦਾ ਅਤੇ ਸੰਤੁਖੇ ਦੇ ਅੱਗੇ ਬੇਨਤੀ ਕਰਦਾ ਹਾਂ ਭਈ ਉਹ ਪ੍ਰਭੂ ਵਿੱਚ ਇੱਕ ਮਨ ਹੋਣ। ਹਾਂ, ਤੇਰੇ ਅੱਗੇ ਵੀ ਹੇ ਸੱਚੇ ਸਾਥੀ ਮੈਂ ਅਰਦਾਸ ਕਰਦਾ ਹਾਂ ਜੋ ਤੂੰ ਇਹਨਾਂ ਤੀਵੀਆਂ ਦੀ ਸਹਾਇਤਾ ਕਰ ਜਿਨ੍ਹਾਂ ਨੇ ਕਲੈਮੈਂਸ ਅਤੇ ਹੋਰਨਾਂ ਮੇਰੇ ਨਾਲ ਦੇ ਕੰਮ ਕਰਨ ਵਾਲਿਆਂ ਸਣੇ, ਜਿਨ੍ਹਾਂ ਦੇ ਨਾਮ ਜੀਵਨ ਦੀ ਪੁਸਤਕ ਵਿੱਚ ਲਿਖੇ ਹੋਏ ਹਨ, ਖੁਸ਼ਖਬਰੀ ਦੀ ਸੇਵਾ ਵਿੱਚ ਮੇਰੇ ਨਾਲ ਯਤਨ ਕੀਤਾ ਸੀ। ਪ੍ਰਭੂ ਵਿੱਚ ਸਦਾ ਆਨੰਦ ਕਰੋ। ਮੈਂ ਫੇਰ ਕਹਿੰਦਾ ਹਾਂ, ਆਨੰਦ ਕਰੋ। Paul then continues by reminding them that their joy is not dependent on their circumstances. ਪੌਲੁਸ ਅੱਗੇ ਉਹਨਾਂ ਨੂੰ ਇਹ ਯਾਦ ਕਰਾਉਂਦਿਆਂ ਇਹ ਆਖਣਾ ਜਾਰੀ ਰੱਖਦਾ ਹੈ ਕਿ ਆਨੰਦ ਉਹਨਾਂ ਦੇ ਹਾਲਾਤਾਂ ਦੇ ਉੱਤੇ ਨਿਰਭਰ ਨਹੀਂ ਹੈ। In Philippians 4, verses 5, 6, and 7. ਫਿਲਿੱਪੀਆਂ ਦੀ ਪੱਤਰੀ 4 ਅਧਿਆਏ ਉਸ ਦੀਆਂ 5 ਤੋਂ ਲੈ ਕੇ 7 ਆਇਤਾਂ ਦੇ ਵਚਨਾਂ ਵਿੱਚ ਇੱਥੇ ਇਸ ਤਰ੍ਹਾਂ ਲਿਖਿਆ ਹੈ, ਤੁਹਾਡੀ ਖਿਮਾ ਸਭਨਾ ਮਨੁੱਖਾਂ ਉੱਤੇ ਪ੍ਰਗਟ ਹੋਵੇ। ਪ੍ਰਭੂ ਨੇੜੇ ਹੈ। ਕਿਸੇ ਗੱਲ ਦੀ ਚਿੰਤਾ ਨਾ ਕਰੋ, ਸਗੋਂ ਹਰ ਗੱਲ ਵਿੱਚ ਤੁਹਾਡੀਆਂ ਅਰਦਾਸਾਂ, ਪ੍ਰਾਰਥਨਾ ਅਤੇ ਬੇਨਤੀ ਨਾਲ ਧੰਨਵਾਦ ਸਣੇ ਪਰਮੇਸ਼ਵਰ ਦੇ ਅੱਗੇ ਕੀਤੀਆਂ ਜਾਣ, ਅਤੇ ਪਰਮੇਸ਼ਵਰ ਦੀ ਸ਼ਾਂਤੀ ਜੋ ਸਾਰੀ ਸਮਝ ਤੋਂ ਪਰੇ ਹੈ, ਮਸੀਹ ਯੀਸ਼ੂ ਵਿੱਚ ਤੁਹਾਡਿਆਂ ਮਨਾਂ ਅਤੇ ਸੋਚਾਂ ਦੀ ਰਾਖੀ ਕਰੇਗੀ। Philippians chapter 4 has encouraged millions of people for the past 2,000 years.
ਫਿਲਿੱਪੀਆਂ ਦੀ ਪੱਤਰੀ ਦੇ 4 ਅਧਿਆਇ ਨੇ ਪਿਛਲੇ 2000 ਸਾਲਾਂ ਵਿੱਚ ਕਰੋੜਾਂ ਲੋਕਾਂ ਨੂੰ ਉਤਸ਼ਾਹਿਤ ਕੀਤਾ ਹੈ। It really has been an encouragement to millions of people. ਇਹ ਸੱਚਮੁੱਚ ਕਰੋੜਾਂ ਲੋਕਾਂ ਦੇ ਲਈ ਉਤਸ਼ਾਹ ਦਾ ਕਾਰਨ ਬਣਿਆ ਰਿਹਾ ਹੈ। I know it has been an encouragement to me, and I know it has been an encouragement to so many of you. ਅਤੇ ਮੈਂ ਜਾਣਦਾ ਹਾਂ ਕਿ ਇਹ ਮੇਰੇ ਲਈ ਇੱਕ ਉਤਸ਼ਾਹ ਦਾ ਕਾਰਨ ਬਣਿਆ ਰਿਹਾ ਹੈ ਅਤੇ ਮੈਂ ਜਾਣਦਾ ਹਾਂ ਕਿ ਤੁਹਾਡੇ ਲਈ ਵੀ ਉਤਸ਼ਾਹ ਦਾ ਕਾਰਨ ਹੈ। Philippians 4 helped many believers to rediscover the real joy of the Lord that is manifested even in the worst of circumstances. ਫਿਲਿੱਪੀਆਂ ਦੀ ਪੱਤਰੀ ਦੇ 4 ਅਧਿਆਇ ਨੇ ਪ੍ਰਭੂ ਦੇ ਅਸਲ ਆਨੰਦ ਨੂੰ ਵਿਸ਼ਵਾਸੀਆਂ ਨੂੰ ਦੁਬਾਰਾ ਜਾਣਨ ਦੇ ਵਿੱਚ ਮਦਦ ਕੀਤੀ ਹੈ, ਜੋ ਕਿ ਉਦੋਂ ਪ੍ਰਗਟ ਕੀਤਾ ਜਾਂਦਾ ਹੈ ਜਦੋਂ ਕਿ ਸਾਡੇ ਹਾਲਾਤ ਸਭ ਤੋਂ ਭੈੜੇ ਵੀ ਕਿਉਂ ਨਾ ਹੋਣ। But let me tell you a thing or two about the church in Philippi. ਪਰ ਮੈਂ ਆਪ ਨੂੰ ਫਿਲਿੱਪੀ ਦੀ ਕਲੀਸਿਆ ਦੇ ਬਾਰੇ 1-2 ਗੱਲਾਂ ਦੱਸ ਦੇਵਾਂ। Reading the epistle, we may be tempted to think that it was a model church with some minor problems. ਇਸ ਪੱਤਰੀ ਨੂੰ ਪੜ੍ਹਦੇ ਹੋਇਆਂ ਹੋ ਸਕਦਾ ਹੈ ਅਸੀਂ ਇਹ ਸੋਚਣ ਲਈ ਭਰਮਾਏ ਜਾਈਏ ਕਿ ਇਹ ਜੋ ਕਲੀਸਿਆ ਸੀ ਇਹ ਤਾਂ ਛੋਟੀਆਂ-ਛੋਟੀਆਂ ਸਮੱਸਿਆਵਾਂ ਦੇ ਸਮੇਤ ਇੱਕ ਆਦਰਸ਼ ਕਲੀਸਿਆ ਸੀ। I heard people say in Galatians, Paul rips the church apart about their legalism. ਮੈਂ ਲੋਕਾਂ ਨੂੰ ਇਹ ਆਖਦੇ ਸੁਣਿਆ ਹੈ ਕਿ ਗਲਾਤੀਆਂ ਦੀ ਪੱਤਰੀ ਦੇ ਵਿੱਚ ਪੌਲੁਸ ਵਿਧੀ ਵਿਧਾਨਾਂ ਦੇ ਬਾਰੇ ਖੋਲ ਕੇ ਉਸ ਨੂੰ ਕਲੀਸਿਆ ਦੇ ਵਿੱਚ ਦੱਸ ਦਿੰਦਾ ਹੈ। In the Corinthian church, he tells the church how carnal they are. ਅਤੇ ਕੋਰਿੰਥੀਆਂ ਦੀ ਕਲੀਸਿਆ ਦੇ ਵਿੱਚ ਉਹ ਦੱਸਦਾ ਹੈ ਕਿ ਉਹ ਕਲੀਸਿਆ ਕਿੰਨੀ ਸਰੀਰਕ ਹੈ ਸੀ। But you go into the Philippians and you think it's a beautiful thing. ਅਤੇ ਜਦੋਂ ਆਪ ਫਿਲਿੱਪੀਆਂ ਦੇ ਕੋਲ ਇਸ ਪੱਤਰੀ ਦੇ ਵਿੱਚ ਆ ਕੇ ਪੜ੍ਹਦੇ ਹੋ ਤਾਂ ਆਪ ਸੋਚਦੇ ਹੋ ਕਿ ਇਹ ਤਾਂ ਇੱਕ ਬਹੁਤ ਹੀ ਸੁੰਦਰ ਚੀਜ਼ ਹੈ। These must be very happy people. ਹੋ ਸਕਦਾ ਹੈ ਕਿ ਬਹੁਤ ਹੀ ਖੁਸ਼ ਲੋਕ ਸਨ। The Philippians didn't really seem to have many problems. ਇਸ ਤਰ੍ਹਾਂ ਨਹੀਂ ਜਾਪਦਾ ਕਿ ਫਿਲਿੱਪੀ ਲੋਕਾਂ ਦੇ ਵਿੱਚ ਬਹੁਤ ਕੋਈ ਜ਼ਿਆਦਾ ਅਸਲ ਸਮੱਸਿਆ ਹੋਵੇ। Let me tell you a thing or two about the Philippians, but then finish on the next program. ਪਰ ਮੈਂ ਆਪ ਨੂੰ ਫਿਲਿੱਪੀਆਂ ਦੇ ਬਾਰੇ 1-2 ਗੱਲਾਂ ਦੱਸ ਦੇਵਾਂ, ਪਰ ਅਗਲੇ ਪ੍ਰੋਗਰਾਮ ਦੇ ਵਿੱਚ ਅਸੀਂ ਉਹਨਾਂ ਦੇ ਬਾਰੇ ਗੌਰ ਕਰਾਂਗੇ। If you examine the epistle closely, you'll discover that Paul was addressing some very serious problems with that church. ਜੇਕਰ ਆਪ ਬੜੀ ਨਜ਼ਦੀਕੀ ਵਿੱਚ ਹੋ ਕੇ ਇਸ ਪੱਤਰੀ ਦੀ ਘੋਖ ਕਰੋ ਤਦ ਆਪ ਜਾਣ ਲਓਗੇ ਕਿ ਪੌਲੁਸ ਇਸ ਕਲੀਸਿਆ ਵਿੱਚ ਪਾਈਆਂ ਜਾਣ ਵਾਲੀਆਂ ਬਹੁਤ ਹੀ ਗੰਭੀਰ ਸਮੱਸਿਆਵਾਂ ਨੂੰ ਸੰਬੋਧਿਤ ਕਰ ਰਿਹਾ ਸੀ। They were anxious about their material needs. ਉਹ ਆਪਣੀਆਂ ਪਦਾਰਥਿਕ ਜ਼ਰੂਰਤਾਂ ਦੇ ਬਾਰੇ ਚਿੰਤਿਤ ਸਨ। They were oppressed by outside forces and felt intimidated by the enemies of the cross. ਉਹ ਬਾਹਰੀ ਸ਼ਕਤੀਆਂ ਦੇ ਦੁਆਰਾ ਦਬਾਏ ਗਏ ਸਨ ਅਤੇ ਉਹਨਾਂ ਨੇ ਆਪਣੇ ਆਪ ਨੂੰ ਜੋ ਸਲੀਬ ਦੇ ਵੈਰੀਆਂ ਦੇ ਦੁਆਰਾ ਧਮਕਾਇਆ ਜਾਂਦਾ ਮਹਿਸੂਸ ਕੀਤਾ ਸੀ। They were suffering economic hardships, and yet they were exceedingly generous in supporting Paul's ministry. ਉਹ ਤਾਂ ਆਰਥਿਕ ਸਮੱਸਿਆਵਾਂ ਅਤੇ ਕਠਿਨਾਈਆਂ ਦੇ ਵਿੱਚੋਂ ਗੁਜ਼ਰ ਰਹੇ ਸਨ ਅਤੇ ਫਿਰ ਵੀ ਉਹਨਾਂ ਨੇ ਹੱਦੋਂ ਵੱਧ ਖੁੱਲ੍ਹਦਿਲੀ ਦੇ ਨਾਲ ਪੌਲੁਸ ਦੀ ਸੇਵਾ ਦੇ ਵਿੱਚ ਮਦਦ ਕਰਦੇ ਆ ਰਹੇ ਸਨ। And that is why Paul thanks them for their gift and assures them that his joy does not come from material abundance. ਅਤੇ ਇਸੇ ਕਰਕੇ ਪੌਲੁਸ ਉਹਨਾਂ ਦੇ ਤੋਹਫਿਆਂ ਦੇ ਕਰਕੇ ਉਹਨਾਂ ਦਾ ਧੰਨਵਾਦ ਕਰਦਾ ਹੈ ਅਤੇ ਉਹਨਾਂ ਨੂੰ ਇਹ ਨਿਸ਼ਚਿਤਤਾ ਦਿਲਾਉਂਦਾ ਹੈ ਕਿ ਉਸ ਦੀ ਜੋ ਆਨੰਦ ਹੈ ਉਹ ਪਦਾਰਥਿਕ ਵਸਤਾਂ ਦੀ ਬਹੁਤਾਇਤ ਤੋਂ ਨਹੀਂ ਮਿਲਦਾ। Let us read chapter 4, verses 10 to 14. ਆਓ ਅਸੀਂ ਫਿਲਿੱਪੀਆਂ ਦੀ ਪੱਤਰੀ ਉਸ ਦੇ 4 ਅਧਿਆਏ ਉਸ ਦੀਆਂ 10 ਤੋਂ ਲੈ ਕੇ 14 ਆਇਤਾਂ ਦੇ ਵਚਨਾਂ ਨੂੰ ਪੜ੍ਹਦੇ ਹਾਂ। ਇੱਥੇ ਲਿਖਿਆ ਹੈ, ਪਰ ਮੈਂ ਪ੍ਰਭੂ ਵਿੱਚ ਇਸ ਗੱਲ ਤੋਂ ਬਹੁਤ ਆਨੰਦ ਹਾਂ ਜੋ ਹੁਣ ਇੰਨੇ ਚਿਰ ਪਿੱਛੋਂ ਤੁਸਾਂ ਮੁੜ ਮੇਰੀ ਚਿੰਤਾ ਕੀਤੀ। ਤੁਸਾਂ ਤਾਂ ਅੱਗੇ ਵੀ ਮੇਰੇ ਲਈ ਚਿੰਤਾ ਕੀਤੀ ਸੀ, ਪਰ ਵੇਲਾ ਹੱਥ ਨਾ ਲਗਾ। ਇਹ ਨਹੀਂ ਜੋ ਮੈਂ ਤੰਗੀ ਦੇ ਕਾਰਨ ਆਖਦਾ ਹਾਂ, ਕਿਉਂ ਜੋ ਮੈਂ ਇਹ ਸਿੱਖ ਲਿਆ ਹੈ ਕਿ ਜਿਸ ਹਾਲ ਵਿੱਚ ਹੋਵਾਂ ਉਸੇ ਵਿੱਚ ਸੰਤੋਖ ਕਰਾਂ। ਮੈਂ ਘਟਣਾ ਜਾਣਦਾ ਹਾਂ, ਨਾਲੇ ਵਧਣਾ ਵੀ ਜਾਣਦਾ ਹਾਂ। ਹਰੇਕ ਗੱਲ ਵਿੱਚ ਕੀ ਰੱਜਣਾ, ਕੀ ਭੁੱਖਾ ਰਹਿਣਾ, ਕੀ ਵਧਣਾ, ਕੀ ਥੁੜਨਾ, ਮੈਂ ਸਾਰੀਆਂ ਗੱਲਾਂ ਦਾ ਭੇਤ ਪਾਇਆ ਹੈ। ਉਹਦੇ ਵਿੱਚ ਜੋ ਮੈਨੂੰ ਬਲ ਦਿੰਦਾ ਹੈ, ਮੈਂ ਸਭੋ ਕੁਝ ਕਰ ਸਕਦਾ ਹਾਂ।
ਤਾਂ ਵੀ ਤੁਸਾਂ ਭਲਾ ਕੀਤਾ ਜੋ ਇਸ ਵਿਪਤਾ ਵਿੱਚ ਮੇਰੇ ਸਾਂਝੀ ਹੋਏ। But what was even more serious for the Philippians is that because of their suffering, they lost their inner strength. ਪਰ ਜੋ ਫਿਲਿੱਪੀਆਂ ਦੇ ਲਈ ਇਸ ਨਾਲੋਂ ਵੀ ਵੱਧ ਕੇ ਹੋਰ ਜ਼ਿਆਦਾ ਗੰਭੀਰ ਗੱਲ ਸੀ, ਕਿਉਂਕਿ ਉਹਨਾਂ ਦੇ ਦੁੱਖ ਝੱਲਣ ਦੇ ਕਰਕੇ ਉਹਨਾਂ ਨੇ ਆਪਣੀ ਅੰਦਰੂਨੀ ਸਮਰੱਥਾ ਨੂੰ, ਬਲ ਨੂੰ ਖੋਹ ਲਿਆ ਸੀ। And this, of course, made them vulnerable to all kinds of sin. ਅਤੇ ਸੱਚਮੁੱਚ ਇਸ ਨੇ ਉਹਨਾਂ ਨੂੰ ਪਾਪ ਦੀ ਹਰ ਕਿਸਮ ਦੇ ਪ੍ਰਤੀ ਆਲੋਚਨਾਯੋਗ ਬਣਾ ਦਿੱਤਾ ਸੀ। Distrust, ਬੇਇਤਬਾਰੀ, division, ਵੰਡ, jealousy. ਈਰਖਾ। And that is why he commands them to rejoice in the Lord always. And again, I say rejoice. ਇਸੇ ਕਰਕੇ ਉਹ ਉਹਨਾਂ ਨੂੰ ਫਿਰ ਇਹ ਹੁਕਮ ਦਿੰਦਾ ਹੈ ਕਿ ਪ੍ਰਭੂ ਵਿੱਚ ਹਮੇਸ਼ਾ ਆਨੰਦ ਕਰੋ। ਮੈਂ ਦੁਬਾਰਾ ਫਿਰ ਆਖਦਾ ਹਾਂ, ਆਨੰਦ ਕਰੋ। We are running out of time. In our next broadcast, we will find out what Paul is really saying here. ਸਮਾਂ ਸਮਾਪਤ ਹੋ ਰਿਹਾ ਹੈ। ਆਪਣੇ ਅਗਲੇ ਪ੍ਰਸਾਰਣ ਵਿੱਚ ਅਸੀਂ ਵੇਖਾਂਗੇ ਕਿ ਪੌਲੁਸ ਇੱਥੇ ਅਸਲ ਵਿੱਚ ਕੀ ਆਖ ਰਿਹਾ ਹੈ। Until next time, I wish you God's richest blessing.